ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਪਲੰਬਰ ਅੰਮ੍ਰਿਤਸਰ ਤੋਂ। ਅੱਜ ਅਸੀਂ ਲੀਕੇਜ ਚੈੱਕ ਕਰਨ ਆਏ ਸੀ ਰਾਮਜੀਤ ਰੋਡ ਆਨੰਦ ਵਿਹਾਰ ਦੇ ਵਿੱਚ। ਇੱਥੇ ਜਿਹੜੀ ਪ੍ਰੋਬਲਮ ਆ ਰਹੀ ਸੀ 1000 ਲੀਟਰ ਦੀ ਟੈਂਕੀ ਬਹੁਤ ਜਲਦੀ ਖਾਲੀ ਹੋ ਰਹੀ ਸੀ। ਸਾਰੇ ਘਰ ਦੀ ਸਰਚ ਕਰਨ ਤੋਂ ਬਾਅਦ ਲੋਕੇਸ਼ਨ ਮਿਲ ਗਈ ਸਾਨੂੰ ਨਾਲੇ ਓਪਨ ਏਰੀਆ ਦੇ ਵਿੱਚ। ਅਗਰ ਤੁਹਾਡੇ ਘਰ 'ਚ ਵੀ ਇੱਦਾਂ ਦੀ ਸੇਮ ਪ੍ਰੋਬਲਮ ਆਉਂਦੀ ਹੈ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਜਿਸ ਨੂੰ ਲੋੜ ਹੈ ਉਹ ਸਾਡੇ ਨਾਲ ਕੰਟੈਕਟ ਕਰ ਸਕੇ। ਧੰਨਵਾਦ। ਯਾਰ ਬਸ ਦਿਲਾਂ ਦੇ ਨੇ ਖੁੱਲੇ ਬਚਦੇ ਬਚਨਾ।